ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਇੰਗਲਿਸ਼ ਮੀਡੀਅਮ ਦੀ 8th ਕਲਾਸ ਦੀ ਮੈਥ ਦੀ ਨਿਊ ਬੁੱਕ ਚੈਪਟਰ ਨੰਬਰ 12 ਫੈਕਟਰਾਈਜੇਸ਼ਨ ਐਕਸਰਸਾਈਜ਼ 12.2 ਤੇ ਇਸ ਦਾ ਫਸਟ ਕੁਐਸਚਨ ਜਿਹਦੇ ਕਿ 8 ਪਾਰਟਸ ਹਨ ਉਹ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸੋਲਿਊਸ਼ਨਸ ਨੂੰ ਆਪਣੀ ਨੋਟਬੁੱਕ ਵਿੱਚ ਕਾਪੀ ਡਾਊਨ ਕਰ ਲਓ, ਪਰ ਬਾਅਦ ਵਿੱਚੋਂ ਕੁਐਸਚਨ ਦੇ ਸਾਰੇ ਪਾਰਟਸ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦੀ ਪ੍ਰੈਕਟਿਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਬੱਚਾ, ਇਹ ਕੁਐਸਚਨ ਹੈਗਾ ਮਤਲਬ ਕਿ ਦੀ ਕਾਮਨ ਇੰਸਟਰਕਸ਼ਨ ਫਾਰ ਆਲ ਦੀ ਪਾਰਟਸ ਕਿ ਫੈਕਟੋਰਾਈਜ਼ ਦੀ ਫੋਲੋਇੰਗ ਐਕਸਪ੍ਰੈਸ਼ਨ। ਸੋ ਥ੍ਰੀ ਥ੍ਰੀ ਟਰਮਸ ਵਾਲੇ ਸਾਨੂੰ ਐਕਸਪ੍ਰੈਸ਼ਨ ਦਿੱਤੇ ਨੇ ਅਤੇ ਇਹਨਾਂ ਨੂੰ ਅਸੀਂ ਇਹਦੇ ਫੈਕਟਰਸ ਬਣਾਉਣੇ ਨੇ। ਸੋ ਅਸੀਂ ਇੱਕ ਇੱਕ ਕਰਕੇ ਕਰਾਂਗੇ। ਅਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਰਿਮਾਇੰਡ ਕਰਾ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 8th ਕਲਾਸ ਨਾਲ ਦੂਸਰੇ ਸਬਜੈਕਟਸ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਚੈਨਲ 'ਤੇ ਜਾਓ, ਪਲੇਲਿਸਟ 'ਤੇ ਟੈਪ ਕਰੋ ਅਤੇ ਤੁਸੀਂ ਦੇਖੋਗੇ ਤੁਹਾਡੇ ਕੋਲ ਉੱਥੇ ਹੈਗੀ ਹੈ 8th ਮੈਥ ਨੋਟਸ, 8th ਸਾਇੰਸ, 8th ਇੰਗਲਿਸ਼, 8th ਗ੍ਰੈਮਰ, ਮੈਥ ਕਨਸੈਪਟਸ ਅਤੇ ਇੱਕ ਹੈਗੀ ਹੈ ਮੈਥ ਸ਼ਾਰਟਕੱਟਸ ਐਂਡ ਟ੍ਰਿਕਸ। ਸੋ ਤੁਸੀਂ ਇਹਨਾਂ ਪਲੇਲਿਸਟ ਨੂੰ ਖੋਲ੍ਹ ਕੇ ਵੀ ਉਹਨਾਂ ਦੇ ਵਿਸ਼ਿਆਂ ਦੇ ਵੀਡੀਓ ਜ਼ਰੂਰ ਦੇਖੋ। ਸੋ ਸ਼ੁਰੂ ਕਰੀਏ। ਸੋ ਪਹਿਲਾ ਕੁਸ਼ਚਨ ਬੱਚੋ, ਐਕਸ ਸਕੁਅਰ ਪਲੱਸ 10x ਪਲੱਸ 25। ਜਦੋਂ ਬੱਚੇ ਦਾ 3 ਟਰਮਸ ਹੋਣ ਅਤੇ ਤੁਸੀਂ ਇਹ ਇੱਕ ਵੇਰੀਏਬਲ ਇੱਕ ਟਰਮ ਦੇਖੋ ਕਿ ਜਿਹੜੇ 2 ਟਰਮਸ ਹੋਣ ਨਾ ਉਹ ਵਿੱਚ ਪਰਫੈਕਟ ਸਕੁਅਰ ਹੋਣ ਅਤੇ ਫਿਰ ਅਸੀਂ ਇਹ ਵਾਲਾ ਯੂਜ਼ ਕਰ ਸਕਦੇ ਹਾਂ। ਪਰ ਇਹ ਹਮੇਸ਼ਾ ਜ਼ਰੂਰੀ ਨਹੀਂ ਹੈਗਾ, ਪਰ ਜ਼ਿਆਦਾਤਰ ਇਸ ਤਰ੍ਹਾਂ ਹੈਗਾ ਕਿ ਇਹ ਜਿਹੜੀ 2 ਟਰਮਸ ਹੈਗੀ, ਇੱਕ ਜਿੱਦਾਂ ਐਵਲੀ ਵਾਲ ਕਹਿ ਲਓ ਅਤੇ ਇੱਕ ਹੋਰ ਕੋਈ ਟਰਮ ਹੋਏਗੀ, ਉਹ ਅੱਗੇ ਪਿੱਛੇ ਵੀ ਹੋ ਸਕਦੀ ਹੈ, ਉਹ ਪਰਫੈਕਟ ਸਕੁਅਰ ਹੋਏਗੀ ਅਤੇ ਵਿਚਲੀ ਟਰਮ ਜਿਹੜੀ ਹੈ ਉਹ ਮਲਟੀਪਲ ਆਫ 2 ਹੋਏਗੀ ਜ਼ਿਆਦਾਤਰ। ਠੀਕ ਹੈ ਨਾ, 2 ਨਾਲ ਡਿਵਾਈਡ ਹੁੰਦੀ ਹੋਏਗੀ ਹਮੇਸ਼ਾ। ਸੋ ਇਹ ਦੇਖੋ, ਵੀ ਅਬਜ਼ਰਵ ਦੈਟ ਦੀ ਫਸਟ ਟਰਮ ਐਕਸ ਸਕੁਅਰ ਐਂਡ ਦੀ ਲਾਸਟ ਟਰਮ 25, 25 ਇਜ਼ ਸਕੁਅਰ ਆਫ 5 ਆਰ ਪਰਫੈਕਟ ਸਕੁਅਰਸ ਐਂਡ ਦੀ ਮਿਡਲ ਟਰਮ 10 ਐਕਸ ਇਜ਼ ਪੋਜ਼ਿਟਿਵ। ਜਦੋਂ ਪੋਜ਼ਿਟਿਵ ਹੋਵੇ, ਸੋ ਅਸੀਂ ਲਿਖਾਂਗੇ 10 ਯੂਜ਼ਿੰਗ ਦੀ ਆਈਡੈਂਟੀ ਏ ਸਕੁਅਰ ਪਲੱਸ 2AB ਪਲੱਸ ਏ ਪਲੱਸ ਬੀ ਸਕੁਅਰ ਇਜ਼ ਗੁਡ ਟੂ ਏ ਪਲੱਸ ਬੀ ਹੋਲ ਸਕੁਅਰ। ਸੋ ਵੀ ਹੈਵ ਇਹ ਜਿਹੜਾ ਐਕਸ ਸਕੁਅਰ ਜਮ੍ਹਾਂ 10x ਜਮ੍ਹਾਂ 25 ਹੈਗਾ, ਇਹਨੂੰ ਅਸੀਂ ਲਿਖ ਸਕਦੇ ਹਾਂ ਐਕਸ ਹੋਲ ਸਕੁਅਰ। ਠੀਕ ਹੈ, ਅਤੇ ਇਹਨੂੰ ਮੈਂ 10 ਨੂੰ ਬ੍ਰੇਕ ਕਰ ਸਕਦਾ 2 ਇੰਟੂ ਐਕਸ ਇੰਟੂ 5 ਅਤੇ ਪਲੱਸ 5, 25 ਨੂੰ ਲਿਖ ਸਕਦਾ 5 ਸਕੁਅਰ। ਹੁਣ ਦੇਖੋ ਬੱਚੋ, ਇਹ ਜਿਹੜਾ ਹੈ ਜਿਹੜਾ ਐਕਸਪ੍ਰੈਸ਼ਨ ਹੈ ਇਹ ਤਾਂ ਬਿਲਕੁਲ ਮੇਲ ਖਾਂਦਾ ਹੈ। ਦੇਖੋ, ਸੋ ਇਟ ਮੀਨਸ ਏ ਇਜ਼ ਐਕਸ ਐਂਡ ਬੀ ਇਜ਼ 5। ਇਹ ਦੇਖੋ 2AB, ਸੋ 2x 5, ਇਹ ਐਕਸ ਅਤੇ 5। ਸੋ ਬਿਲਕੁਲ ਅਸੀਂ ਇਹ ਲਿਖਾਂਗੇ ਫਿਰ ਇਜ਼ ਇਕੁਅਲ ਟੂ ਐਵਲੀ ਆਈਡੈਂਟੀ ਯੂਜ਼ ਕਰਕੇ ਐਕਸ ਪਲੱਸ 5 ਹੋਲ ਸਕੁਅਰ, ਇਹ ਸਾਡਾ ਆਂਸਰ ਆ ਗਿਆ। ਸੈਕਿੰਡ ਪਾਰਟ, ਵਾਈ ਸਕੁਅਰ ਮਾਈਨਸ 8y ਪਲੱਸ 16। ਅਗੇਨ ਵੀ ਅਬਜ਼ਰਵ ਦੈਟ ਦੀ ਫਸਟ ਟਰਮ ਵਾਈ ਸਕੁਅਰ ਐਂਡ ਦੀ ਲਾਸਟ ਟਰਮ 16, ਕਿਉਂਕਿ 16 ਵੀ ਪਰਫੈਕਟ ਸਕੁਅਰ ਹੈ, 4 ਦਾ ਸਕੁਅਰ ਹੈਗਾ, ਆਰ ਪਰਫੈਕਟ ਸਕੁਅਰਸ ਐਂਡ ਦੀ ਮਿਡਲ ਟਰਮ ਨੈਗੇਟਿਵ 8y ਇਜ਼ ਨੈਗੇਟਿਵ, ਇਹ ਨੈਗੇਟਿਵ ਹੈਗੀ ਹੈ। ਠੀਕ ਹੈ, ਸੋ ਅਸੀਂ ਹੁਣ ਐਵਰੀ ਆਈਡੈਂਟੀ ਯੂਜ਼ ਕਰਾਂਗੇ, ਏ ਸਕੁਅਰ ਮਾਈਨਸ 2AB ਪਲੱਸ ਬੀ ਸਕੁਅਰ ਇਜ਼ ਇਕੁਅਲ ਟੂ ਏ ਮਾਈਨਸ ਬੀ ਹੋਲ ਸਕੁਅਰ। ਇਸ ਗੱਲ ਦਾ ਖਿਆਲ ਰੱਖਣਾ ਕਿਹੜੀ ਇਹ ਟਰਮ ਹੈਗੀ ਵਿੱਚ ਮਲਟੀਪਲ ਆਫ 2 ਜਿਹੜੀ ਆਏਗੀ ਉਹ ਜਾਂ ਪੋਜ਼ਿਟਿਵ ਹੋਏਗੀ ਜਾਂ ਨੈਗੇਟਿਵ ਹੋਏਗੀ। ਪੋਜ਼ਿਟਿਵ ਦੇ ਵਿੱਚ ਅਸੀਂ ਪਾਰਟ 1 ਵਿੱਚ ਆਈਡੈਂਟੀ ਯੂਜ਼ ਕੀਤੀ ਸੀ, ਇੱਥੇ ਪਲੱਸ ਆਏਗਾ ਅਤੇ ਇੱਥੇ ਵੀ ਪਲੱਸ ਆਏਗਾ। ਜੇ ਇੱਥੇ ਨੈਗੇਟਿਵ ਹੋਵੇ ਤਾਂ ਫਿਰ ਇੱਥੇ ਨੈਗੇਟਿਵ ਆਏਗਾ ਅਤੇ ਇੱਥੇ ਵੀ ਨੈਗੇਟਿਵ ਆਏਗਾ। ਸੋ ਅਸੀਂ ਵਾਈ ਸਕੁਅਰ ਮਾਈਨਸ 8y ਪਲੱਸ 16 ਨੂੰ ਲਿਖਾਂਗੇ ਵਾਈ ਸਕੁਅਰ ਮਾਈਨਸ 8 ਨੂੰ ਕਰਾਂਗੇ 2 ਇੰਟੂ 4 ਅਤੇ ਇੰਟੂ ਵਾਈ। ਠੀਕ ਹੈ, ਅਤੇ 4 16 ਨੂੰ 4 ਸਕੁਅਰ, ਹੁਣ ਦੇਖੋ ਸੇਮ ਹੋ ਗਿਆ, ਏ ਇਜ਼ ਵਾਈ ਐਂਡ ਬੀ ਇਜ਼ ਤੁਹਾਡਾ 4। ਸੋ ਆਂਸਰ ਆ ਗਿਆ ਵਾਈ ਮਾਈਨਸ 4 ਹੋਲ ਸਕੁਅਰ। ਨੈਕਸਟ ਕੁਐਸਚਨ, 25p ਸਕੁਅਰ ਪਲੱਸ 30p ਪਲੱਸ 9। ਅਗੇਨ ਬੱਚੋ ਸੇਮ ਟਾਈਪ ਹੈਗਾ, ਦੇਖ ਕੇ ਪਤਾ ਲੱਗਦਾ। ਵੀ ਅਬਜ਼ਰਵ ਦੈਟ ਦੀ ਫਸਟ ਟਰਮ 25p ਸਕੁਅਰ ਇਜ਼ ਅ ਪਰਫੈਕਟ ਸਕੁਅਰ, 5p ਹੋਲ ਸਕੁਅਰ ਹੋ ਜਾਏਗਾ, ਐਂਡ ਦੀ ਲਾਸਟ ਟਰਮ 9, 3 3 ਦਾ 9, 3 ਸਕੁਅਰ 9 ਹੈ ਨਾ, ਆਰ ਪਰਫੈਕਟ ਸਕੁਅਰ ਐਂਡ ਦੀ ਮਿਡਲ ਟਰਮ 80p ਇਜ਼ ਪੋਜ਼ਿਟਿਵ ਐਂਡ ਇਜ਼ ਮਲਟੀਪਲ ਆਫ 2, ਦੋ ਨਾਲ ਡਿਵਾਈਡ ਹੁੰਦਾ।
ਦੋ ਦੇ ਆਏ ਗਏ ਨਾ ਇੱਥੇ, ਦੋ ਨਾਲ ਡਿਵਾਈਡ ਤਾਂ ਹੋਏਗਾ ਹੀ ਹੋਏਗਾ, ਦੋ ਦਾ ਮਲਟੀਪਲ ਹੋਏਗਾ ਹਮੇਸ਼ਾ। ਸੋ ਇਹ ਪੋਜ਼ਿਟਿਵ ਹੈਗਾ, ਇਸ ਕਰਕੇ ਹੁਣ ਪੋਜ਼ਿਟਿਵ ਵਾਲੀ ਆਈਡੈਂਟੀਟੀ ਯੂਜ਼ ਕਰਾਂਗੇ। ਦਸ ਯੂਜ਼ਿੰਗ ਦੀ ਆਈਡੈਂਟੀਟੀ ਏ ਸਕੁਅਰ ਪਲੱਸ 2 ਏ ਬੀ ਪਲੱਸ ਬੀ ਸਕੁਅਰ ਇਜ਼ਿਕਲ ਟੂ ਏ ਪਲੱਸ ਬੀ ਹੋਲ ਸਕੁਅਰ, ਵੀ ਹੈਵ 25 ਪੀ ਸਕੁਅਰ ਨੂੰ ਲਿਖਾਂਗੇ 5 ਪੀ ਹੋਲ ਸਕੁਅਰ, ਅਤੇ 30 ਨੂੰ ਲਿਖਾਂਗੇ 2 ਇੰਟੂ 5 ਪੀ ਇੰਟੂ 3, ਅਤੇ 9 ਨੂੰ ਲਿਖਾਂਗੇ 3 ਸਕੁਅਰ। ਇਹ ਦੇਖੋ, ਇਹ ਬੱਚੇ ਤੁਸੀਂ ਦੇਖੋਗੇ ਕਿ ਇਹ ਹਮੇਸ਼ਾ ਇਹ ਦੋ ਜਿਹੜੇ ਹੈਗੇ ਨਾ, ਇਹ ਦੋ ਅਤੇ 2 ਦੇ ਨਾਲ ਮਲਟੀਪਲਾਈ ਕਰਕੇ ਆਏਗਾ। ਦੇਖੋ 2 ਤਾਂ ਆਏਗਾ ਹੀ ਆਏਗਾ ਹਮੇਸ਼ਾ, 2 ਤਾਂ ਦੇਖੋ ਹੈਗਾ ਹੀ ਇੱਥੇ, 2 ਤਾਂ ਹੈਗਾ ਹੀ ਹੈ, ਅਤੇ ਇਹ 5 ਪੀ ਲਿਖ ਲਿਆ ਵਾਲਾ, ਅਤੇ ਇੱਥੋਂ ਦੀ 3 ਲਿਖ ਲਿਆ। ਹੁਣ ਦੇਖੋ 2 5 ਦਾ 10, 10 3 ਦਾ 30 ਹੈ, ਕੋਈ 30 ਉਹੀ ਚੀਜ਼ ਆਏਗੀ। ਸੋ ਇੱਥੇ ਏ ਕੀ ਹੋ ਗਿਆ ਬੱਚੋ, ਏ ਹੋ ਗਿਆ 5 ਪੀ ਅਤੇ ਬੀ ਹੋ ਗਿਆ 3। ਸੋ 5 ਪੀ ਪਲੱਸ 3 ਹੋਲ ਸਕੁਅਰ ਇਜ਼ ਅਵਰ ਆਂਸਰ। ਅੱਗੇ ਚਲੀਏ ਪਾਰਟ 4। 49 ਏ ਸਕੁਅਰ ਪਲੱਸ 84 ਏ ਬੀ ਪਲੱਸ 36 ਬੀ ਸਕੁਅਰ। ਵੀ ਅਬਜ਼ਰਵ ਦੈਟ ਦੀ ਫਸਟ ਟਰਮ 49 ਏ ਸਕੁਅਰ ਐਂਡ ਦੀ ਲਾਸਟ ਟਰਮ 36 ਬੀ ਸਕੁਅਰ ਆਰ ਪਰਫੈਕਟ ਸਕੁਅਰਸ, ਐਂਡ ਦੀ ਮਿਡਲ ਟਰਮ 84 ਏ ਬੀ ਵਿਚ ਇਜ਼ ਮਲਟੀਪਲ ਆਫ 2 ਐਂਡ ਇਜ਼ ਆਲਸੋ ਪੋਜ਼ਿਟਿਵ। ਸੋ ਅਸੀਂ ਐਵਲੀ ਆਈਡੈਂਟੀ ਯੂਜ਼ ਕਰਾਂਗੇ। ਸੋ 49 ਏ ਸਕੁਅਰ 7 ਏ ਸਕੁਅਰ, 7 ਏ ਹੋਲ ਸਕੁਅਰ ਪਲੱਸ, ਅਤੇ ਇਹ 36 ਬੀ ਸਕੁਅਰ ਹੋਏਗਾ 6 ਬੀ ਸਕੁਅਰ। ਸੋ ਇਹਨੂੰ ਲਿਖਾਂਗੇ 84 ਨੂੰ 2 ਇੰਟੂ 7 ਏ ਇੰਟੂ 6 ਬੀ। ਦੇਖੋ 7 ਏ ਇੱਧਰੋਂ ਦੀ ਅਤੇ 6 ਬੀ ਇੱਧਰੋਂ ਦੀ। ਹੁਣ ਜੇ ਇਹਨੂੰ ਪੂਰਾ ਗੁਣਾ ਕਰੋ ਤਾਂ ਉਹੀ ਚੀਜ਼ ਆ ਜਾਏਗੀ। ਦੇਖੋ ਏ ਬੀ ਤਾਂ ਹੈਗਾ ਹੀ ਹੈ, ਸੋ ਏ ਬੀ 2 7 ਦਾ 9 ਅਤੇ 9 6 ਦਾ, ਸੋਰੀ 2 7 ਦਾ 14 ਅਤੇ 14 6 ਦਾ 84। ਜਾਂ ਇਸ ਤਰ੍ਹਾਂ ਕਰ ਲਓ, 6 7 ਦਾ 42, 42 ਇੰਟੂ 2 ਇਜ਼ 84, ਉਹ ਸੇਮ ਚੀਜ਼ ਆ ਜਾਏਗੀ। ਠੀਕ ਹੈ, ਸੋ ਬੱਚੋ ਏ ਆ ਗਿਆ ਇੱਥੇ, ਏ ਬਣ ਗਿਆ 7 ਏ ਅਤੇ ਬੀ ਬਣ ਗਿਆ 6 ਬੀ। ਸੋ 7 ਏ ਪਲੱਸ 6 ਬੀ ਹੋਲ ਸਕੁਅਰ। ਨੈਕਸਟ ਕੁਸ਼ਚਨ ਹੁਣ ਆ ਗਿਆ ਬੱਚੋ, 100 ਐਕਸ ਸਕੁਅਰ ਮਾਈਨਸ 80 ਐਕਸ ਵਾਈ ਪਲੱਸ 16 ਵਾਈ ਸਕੁਅਰ। ਸੋ ਵੀ ਅਬਜ਼ਰਵ ਦੈਟ ਦੀ ਫਸਟ ਟਰਮ 100 ਐਕਸ ਸਕੁਅਰ ਐਂਡ ਦੀ ਲਾਸਟ ਟਰਮ 16 ਵਾਈ ਸਕੁਅਰ ਆਰ ਪਰਫੈਕਟ ਸਕੁਅਰਸ, ਐਂਡ ਦੀ ਮਿਡਲ ਟਰਮ ਮਾਈਨਸ 80 ਐਕਸ ਵਾਈ ਇਜ਼ ਨੈਗੇਟਿਵ। ਦਸ ਯੂਜ਼ਿੰਗ ਦੀ ਆਈਡੈਂਟੀ ਨੈਗੇਟਿਵ ਵਾਲੀ ਆਈਡੈਂਟੀ ਯੂਜ਼ ਕਰਾਂਗੇ। ਸੋ ਇਹ ਦੇਖੋ ਬੱਚੋ, 4 ਅਸੀਂ ਬਾਹਰ ਲੈ ਲਾਂਗੇ ਕੋਮਨ। ਹੁਣ ਦੇਖੋ ਇਹ 4 ਆਪਣਾ ਕੀ ਕਹਿੰਦੇ, ਇਸ ਤਰ੍ਹਾਂ ਕੋਮਨ ਲੈ ਲਿਆ, ਅਤੇ ਮੈਂ ਆਸਾਨ ਕਰ ਲਿਆ ਕੰਮ, ਕਿਉਂਕਿ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਆਪਾਂ, 4 ਬਾਹਰ ਲੈ ਲਿਆ ਕਿਉਂਕਿ 4 ਇਚ ਕੋਮਨ ਹੈਗਾ, 4 ਬਾਹਰ ਲੈ ਲਿਆ। ਸੋ 25 ਐਕਸ ਸਕੁਅਰ ਹੋ ਗਿਆ, 4 ਇੰਟੂ 25 ਇਜ਼ 100, ਅਤੇ 4 ਇੰਟੂ 20 ਇਜ਼ ਆਪਣਾ 80, ਅਤੇ 4 ਇੰਟੂ 4 ਇਜ਼ 16। ਹੁਣ ਬੱਚਿਓ ਹਾਲੇ ਵੀ ਦੇਖੋ, ਕਿਉਂਕਿ 4 ਪਰਫੈਕਟ ਸਕੁਅਰ ਹੈ, ਇੱਕ ਪਰਫੈਕਟ ਸਕੁਅਰ ਬਾਹਰ ਕੱਢੋਗੇ ਇੱਕ ਪਰਫੈਕਟ ਸਕੁਅਰ ਚੋਂ, ਤਾਂ ਪਿੱਛੇ ਜੋ ਰਹਿ ਜਾਏਗਾ ਉਹ ਵੀ ਪਰਫੈਕਟ ਸਕੁਅਰ ਹੀ ਹੋਏਗਾ। ਸੋ 25 ਐਕਸ ਸਕੁਅਰ ਇਜ਼ ਆਲਸੋ ਪਰਫੈਕਟ ਸਕੁਅਰ, 4 ਵਾਈ ਸਕੁਅਰ ਇਜ਼ ਆਲਸੋ ਪਰਫੈਕਟ ਸਕੁਅਰ। ਸੋ ਇਹ ਬਣ ਜਾਏਗਾ ਬੱਚੇ, 4 ਵੱਡਾ ਬ੍ਰੈਕਟ ਪਾ ਕੇ 25 ਐਕਸ ਸਕੁਅਰ ਬਣ ਜਾਏਗਾ 5 ਐਕਸ ਹੋਲ ਸਕੁਅਰ ਮਾਈਨਸ 2 ਇੰਟੂ 5 ਐਕਸ ਇੰਟੂ 2 ਵਾਈ ਅਤੇ ਪਲੱਸ 2 ਵਾਈ ਹੋਲ ਸਕੁਅਰ। ਹੁਣ ਬੱਚੇ 4 ਬਾਹਰ ਰਹਿ ਗਿਆ ਰਹੇਗਾ, ਇਸ ਤਰ੍ਹਾਂ ਬ੍ਰੈਕਟ ਪਾਤਾ, 4 ਬਾਹਰ ਹੈਗਾ, ਅਤੇ ਏ ਬਣ ਗਿਆ ਤੁਹਾਡਾ 5 ਐਕਸ ਅਤੇ ਬੀ ਬਣ ਗਿਆ ਤੁਹਾਡਾ 2 ਵਾਈ। ਸੋ 5 ਐਕਸ ਮਾਈਨਸ 2 ਵਾਈ ਹੋਲ ਸਕੁਅਰ। ਨੈਕਸਟ ਕੁਸ਼ਚਨ ਪਾਰਟ 6। ਪੀ ਪਲੱਸ ਕਿਊ ਹੋਲ ਸਕੁਅਰ ਮਾਈਨਸ 4 ਪੀ ਕਿਊ। ਹੁਣ ਬੱਚੋ ਇਹ ਤੁਹਾਡਾ ਡਿਫਰੈਂਟ ਕਰਤਾ ਕੁਸ਼ਚਨ ਬਣਾਉਣਾ ਹੈ। ਠੀਕ ਹੈ, ਸੋ ਅਸੀਂ ਕੀ ਕਰਨਾ ਹੈ, ਅਸੀਂ ਇਹਨੂੰ ਪਹਿਲੇ ਇਹ ਜਿਹੜਾ ਹੋਲ ਸਕੁਅਰ ਹੈਗਾ ਇਹਨੂੰ ਖੋਲਾਂਗੇ। ਸੋ ਅਸੀਂ ਲਿਖਾਂਗੇ, ਵੀ ਨੋ ਦੈਟ ਏ ਪਲੱਸ ਬੀ ਹੋਲ ਸਕੁਅਰ ਇਜ਼ ਇਕੁਅਲ ਟੂ ਏ ਸਕੁਅਰ ਪਲੱਸ 2 ਏ ਬੀ ਪਲੱਸ ਬੀ ਸਕੁਅਰ। ਸੋ ਪੀ ਪਲੱਸ ਕਿਊ ਹੋਲ ਸਕੁਅਰ ਕੀ ਹੋ ਜਾਏਗਾ, ਮਾਈਨਸ 4 ਪੀ ਕਿਊ ਕੀ ਹੋ ਜਾਏਗਾ, ਇਹ ਹੋ ਜਾਏਗਾ, ਇਹ ਦੇਖੋ ਏ ਪਲੱਸ ਬੀ ਹੋਲ ਸਕੁਅਰ, ਇੱਥੇ ਪੀ ਪਲੱਸ ਕਿਊ ਹੋਲ ਸਕੁਅਰ, ਇਹ ਬਣ ਜਾਏਗਾ ਪੀ ਸਕੁਅਰ ਪਲੱਸ 2 ਪੀ ਕਿਊ ਪਲੱਸ ਕਿਊ ਸਕੁਅਰ ਮਾਈਨਸ 4 ਪੀ ਕਿਊ ਐਵਲਾ। ਠੀਕ ਹੈ, ਹੁਣ ਇਹਨੂੰ ਜਿਹੜੀਆਂ ਸਿਮਿਲਰ ਟਰਮਸ ਹੈਗੀਆਂ ਇਕੱਠੀ ਕਰਾਂਗੇ। ਸੋ ਇਹ ਬਣ ਜਾਏਗਾ ਪੀ ਸਕੁਅਰ ਪਲੱਸ 2 ਪੀ ਕਿਊ ਮਾਈਨਸ 4 ਪੀ ਕਿਊ, ਮਾਈਨਸ 4 ਪੀ ਕਿਊ ਇਹਨੂੰ ਇਹਦੇ ਨਾਲ ਲੈ ਆਉਂਦਾ, ਅਤੇ ਪਲੱਸ ਕਿਊ ਸਕੁਅਰ। ਹੁਣ 2 ਪੀ ਕਿਊ ਵਿੱਚੋਂ 4 ਪੀ ਕਿਊ ਜਿਹੜੇ ਮਾਈਨਸ ਕਰਾਂਗੇ ਤਾਂ ਆ ਜਾਏਗਾ ਮਾਈਨਸ 2 ਪੀ ਕਿਊ।
ਸੋ ਪੀ ਸਕੁਅਰ ਮਾਈਨਸ 2 ਪੀ ਕਿਊ ਪਲੱਸ ਕਿਊ ਸਕੁਅਰ। ਹੁਣ ਬੱਚੇ ਸਾਡਾ ਸਿੰਪਲੀਫਾਈ ਹੋ ਗਿਆ, ਮਤਲਬ ਇੱਧਰੋਂ ਦੀ ਪਹਿਲੇ ਅਸੀਂ ਇਸ ਜਗ੍ਹਾ ਤੇ ਆ ਗਏ। ਹੁਣ ਅਸੀਂ ਲਿਖਾਂਗੇ ਵੀ ਆਬਜ਼ਰਵ ਦੈਟ ਦੀ ਫਸਟ ਟਰਮ ਪੀ ਸਕੁਅਰ ਐਂਡ ਦੀ ਲਾਸਟ ਟਰਮ ਕਿਊ ਸਕੁਅਰ ਆਰ ਪਰਫੈਕਟ ਸਕੁਅਰਸ ਐਂਡ ਦੀ ਮਿਡਲ ਟਰਮ ਮਾਈਨਸ 2 ਪੀ ਕਿਊ ਇਜ਼ ਮਲਟੀਪਲ ਆਫ 2 ਦੇ ਹੈਗੀ ਹੈ ਐਂਡ ਇਜ਼ ਨੈਗੇਟਿਵ, ਦਸ ਯੂਜ਼ਿੰਗ ਆਈਡੈਂਟੀ ਐਵਨੀ। ਠੀਕ ਹੈ, ਸੋ ਪੀ ਪਲੱਸ ਕਿਊ ਹੋਲ ਸਕੁਅਰ ਮਾਈਨਸ 4 ਪੀ ਕਿਊ ਕਿਹਦੇ ਬਰਾਬਰ ਹੋ ਜਾਏਗਾ ਬੱਚੇ? ਪੀ ਸਕੁਅਰ ਮਾਈਨਸ 2 ਪੀ ਕਿਊ ਪਲੱਸ ਕਿਊ ਸਕੁਅਰ, ਇਹਦੇ ਬਰਾਬਰ ਹੈ। ਦੇਖੋ ਇਹਦਾ ਇਹਦੇ ਬਰਾਬਰ ਆ ਗਿਆ, ਅਤੇ ਇਹਨੂੰ ਫਿਰ ਕੀ ਕਰਾਂਗੇ? ਪੀ ਮਾਈਨਸ ਕਿਊ ਹੋਲ ਸਕੁਅਰ, ਕਿਉਂਕਿ ਪੀ ਹੋ ਗਿਆ, ਏ ਹੋ ਗਿਆ ਇੱਥੇ ਪੀ ਅਤੇ ਬੀ ਹੋ ਗਿਆ ਤੁਹਾਡਾ ਕਿਊ। ਦੇਖੋ ਸੇਮ ਚੀਜ਼ ਬਣ ਗਈ ਇੱਥੇ, ਏ ਸਕੁਅਰ ਮਾਈਨਸ 2 ਏ ਬੀ ਪਲੱਸ ਪੀ ਸਕੁਅਰ ਹੈ, ਬੀ ਸਕੁਅਰ ਹੈਗਾ ਇੱਥੇ, ਪੀ ਸਕੁਅਰ ਮਾਈਨਸ 2 ਪੀ ਕਿਊ ਪਲੱਸ ਕਿਊ ਸਕੁਅਰ ਹੈਗਾ। ਸੋ ਇੱਥੇ ਏ ਮਾਈਨਸ ਬੀ ਹੈ, ਇੱਥੇ ਪੀ ਮਾਈਨਸ ਕਿਊ ਹੋ ਜਾਏਗਾ। ਠੀਕ ਹੈ ਨਾ? ਸੋ ਇਹ ਬੱਚੇ ਬੜਾ ਇੰਪੋਰਟੈਂਟ ਵੈਸੇ ਹੈਗਾ ਕਿ ਏ ਪਲੱਸ ਬੀ ਹੋਲ ਸਕੁਅਰ ਮਾਈਨਸ 4 ਪੀ ਕਿਊ ਜਿਹੜਾ ਹੈ, ਪੀ ਪਲੱਸ ਕਿਊ ਹੋਲ ਸਕੁਅਰ ਮਾਈਨਸ 4 ਪੀ ਕਿਊ, ਇਹ ਇੱਥੇ ਯਾਦ ਵੀ ਕਰ ਲਓ, ਇਹਦੇ ਬਰਾਬਰ ਹੁੰਦਾ ਹੈ। ਅਸੀਂ ਤਾਂ ਇੱਥੇ ਕਰਕੇ ਦਿਖਾਇਆ, ਤੁਹਾਨੂੰ ਯਾਦ ਹੀ ਹੋਣਾ ਚਾਹੀਦਾ, ਇਹ ਬੜਾ ਕਾਮਨ ਅਸੀਂ ਅਲਜਬਰਾ ਵਿੱਚ ਯੂਜ਼ ਕਰਦੇ ਹਾਂ। ਅੱਗੇ ਚਲੀਏ, ਪਾਰਟ 7, ਐਲ ਦੀ ਪਾਵਰ 4 ਪਲੱਸ 2 ਐਲ ਸਕੁਅਰ ਐਮ ਸਕੁਅਰ ਪਲੱਸ ਐਮ ਪਾਵਰ 4। ਸੋ ਵੀ ਅਬਜ਼ਰਵ ਦੈਟ ਦੀ ਫਸਟ ਟਰਮ ਐਲ ਰੇਸ ਟੂ ਪਾਵਰ 4 ਐਂਡ ਦੀ ਲਾਸਟ ਟਰਮ ਐਮ ਰੇਸ ਟੂ ਪਾਵਰ 4 ਆਰ ਪਰਫੈਕਟ ਸਕੁਅਰਸ। ਠੀਕ ਹੈ, ਐਂਡ ਦੀ ਮਿਡਲ ਟਰਮ 2 ਐਲ ਸਕੁਅਰ ਐਮ ਸਕੁਅਰ ਇਜ਼ ਪੋਜ਼ਿਟਿਵ ਐਂਡ ਇਜ਼ ਆਲਸੋ ਮਲਟੀਪਲ ਆਫ 2। ਠੀਕ ਹੈ, ਦਸ ਯੂਜ਼ਿੰਗ ਦੀ ਆਈਡੈਂਟੀ ਐਵਲੀ ਆਈਡੈਂਟੀ ਯੂਜ਼ ਕਰਾਂਗੇ, ਕਿਉਂਕਿ ਇੱਥੇ ਪਲੱਸ ਹੈਗੀ ਟਰਮ ਮਿਡਲ ਟਰਮ। ਸੋ ਐਲ ਰੇਸ ਟੂ ਪਾਵਰ 4 ਪਲੱਸ 2 ਐਲ ਸਕੁਅਰ ਐਮ ਸਕੁਅਰ ਪਲੱਸ ਐਮ ਰੇਸ ਟੂ ਪਾਵਰ 4 ਨੂੰ ਅਸੀਂ ਕੀ ਕਰਾਂਗੇ? ਐਲ 2 ਇੰਟੂ 2 ਲਿਖ ਲਾਂਗੇ, 4 ਨੂੰ 2 ਇੰਟੂ 2 ਲਿਖ ਸਕਦੇ ਹਾਂ, 2 ਐਲ ਸਕੁਅਰ ਐਮ ਸਕੁਅਰ ਦੇ ਰਹੇਗਾ ਅਤੇ ਐਮ ਦੀ ਪਾਵਰ 4 ਨੂੰ 2 ਇੰਟੂ 2 ਲਿਖ ਸਕਦੇ। ਹੁਣ ਬੱਚੇ ਸਾਨੂੰ ਪਤਾ ਹੈ, ਦੇਖੋ ਐਵਲੀ ਅਸੀਂ ਪਾਵਰਸ ਐਂਡ ਐਕਸਪੋਨੈਂਟਸ ਵਿੱਚ ਕਰ ਚੁੱਕੇ ਹਾਂ, ਏ ਐਮ ਇੰਟੂ ਐਨ ਅਗਰ ਹੋਵੇ ਤਾਂ ਫਿਰ ਅਸੀਂ ਐਮ ਨੂੰ ਜਾਂ ਐਨ ਨੂੰ ਅੰਦਰ ਬ੍ਰੈਕਟ ਵਿੱਚ ਲਿਖ ਕੇ ਇੱਦਾਂ ਲਿਖ ਸਕਦੇ ਹਾਂ, ਅਤੇ ਇੱਥੇ ਤਾਂ ਦੋਨੋਂ ਐਮ ਔਰ ਐਨ ਸੇਮ ਹੈਗੇ ਨੇ। ਸੋ ਅਸੀਂ ਕੀ ਕਰਾਂਗੇ? ਐਲ ਸਕੁਅਰ ਹੋਲ ਸਕੁਅਰ ਪਲੱਸ 2 ਐਲ ਸਕੁਅਰ ਇੰਟੂ ਐਮ ਸਕੁਅਰ ਪਲੱਸ ਐਮ ਸਕੁਅਰ ਹੋਲ ਸਕੁਅਰ। ਹੁਣ ਦੇਖੋ ਬੱਚਾ ਕੀ ਬਣ ਗਿਆ, ਦੇਖੋ ਏ ਇਜ਼ ਐਲ ਸਕੁਅਰ, ਬੀ ਇਜ਼ ਐਮ ਸਕੁਅਰ ਹੈ, ਦੇਖੋ ਇਹ ਐਮ ਸਕੁਅਰ ਅੰਦਰ ਹੈ ਅਤੇ ਇਹਦਾ ਹੋਲ ਸਕੁਅਰ ਹੈਗਾ, ਇਹਦਾ ਵੀ ਹੋਲ ਸਕੁਅਰ ਹੈਗਾ, ਅਤੇ ਇਹ ਜਿਹੜਾ ਹੈਗਾ ਇੱਥੇ ਵੀ ਆ ਗਿਆ, ਇਹ ਐਮ ਸਕੁਅਰ ਇੱਥੇ ਵੀ ਆ ਗਿਆ। ਠੀਕ ਹੈ ਨਾ? ਸੋ ਇਹ ਬਣ ਗਿਆ ਐਲ ਸਕੁਅਰ ਪਲੱਸ ਐਮ ਸਕੁਅਰ ਬ੍ਰੈਕਟ ਪਾ ਕੇ ਹੋਲ ਦਾ ਸਕੁਅਰ। ਮਤਲਬ ਅੰਦਰ ਜਿਹੜੀ ਟਰਮਸ ਹੈਗੀਆਂ ਉਹਦਾ ਵੀ ਸਕੁਅਰ ਹੈਗਾ, ਉਹ ਸੈਪਰੇਟ ਹੈ, ਐਲ ਸਕੁਅਰ ਹੈਗਾ ਇੱਥੇ, ਐਮ ਸਕੁਅਰ ਹੈਗਾ ਅਤੇ ਬ੍ਰੈਕਟ ਪਾ ਕੇ ਹੋਲ ਦਾ ਸਕੁਅਰ। ਇਹ ਇਸ ਤਰ੍ਹਾਂ ਕਰਨਾ, ਇਹ ਥੋੜ੍ਹਾ ਡਿਫਰੈਂਟ ਟਾਈਪ ਸਵਾਲ ਹੈ, ਇਸ ਨੂੰ ਇਹਦੀ ਪ੍ਰੈਕਟਿਸ ਤੁਸੀਂ 2-3 ਵਾਰ ਕਰ ਲੈਣਾ। ਓਕੇ, ਲਾਸਟ ਕੁਐਸਚਨ ਆ ਗਿਆ, 4 ਐਕਸ ਸਕੁਅਰ ਮਾਈਨਸ 8 ਐਕਸ ਪਲੱਸ 4। ਸੋ ਵੀ ਅਬਜ਼ਰਵ ਦੈਟ ਦੀ ਫਸਟ ਟਰਮ 4 ਐਕਸ ਸਕੁਅਰ ਐਂਡ ਦੀ ਲਾਸਟ ਟਰਮ 4 ਆਰ ਪਰਫੈਕਟ ਸਕੁਅਰਸ ਐਂਡ ਦੀ ਮਿਡਲ ਟਰਮ ਮਾਈਨਸ 8 ਐਕਸ ਇਜ਼ ਮਲਟੀਪਲ ਆਫ 2 ਐਂਡ ਇਜ਼ ਨੈਗੇਟਿਵ। ਸੋ ਅਸੀਂ ਐਵਲੀ ਆਈਡੈਂਟੀ ਯੂਜ਼ ਕਰਾਂਗੇ। ਸੋ ਅਸੀਂ 4 ਬਾਹਰ ਲੈ ਲਿਆ ਪਹਿਲੇ, ਕਿਉਂਕਿ 4 ਤਿੰਨਾਂ ਟਰਮਸ ਵਿੱਚ ਕਾਮਨ ਹੈਗਾ, ਅਤੇ ਬਣ ਗਿਆ ਐਕਸ ਸਕੁਅਰ ਮਾਈਨਸ 2 ਐਕਸ ਪਲੱਸ 1। ਠੀਕ ਹੈ, ਹੁਣ ਇਹ 4 ਦਾ ਲਿਖੇ ਅਤੇ ਐਕਸ ਹੋਲ ਸਕੁਅਰ ਮਾਈਨਸ 2 ਐਕਸ ਨੂੰ ਅਸੀਂ 2 ਐਕਸ ਨਾਲ 1 ਮਲਟੀਪਲਾਈ ਕਰ ਸਕਦੇ ਹਾਂ, ਅਤੇ 1 ਨੂੰ ਅਸੀਂ 1 ਸਕੁਅਰ ਲਿਖ ਸਕਦੇ ਹਾਂ, ਕਿਉਂਕਿ 1 ਦਾ ਸਕੁਅਰ ਵੀ 1 ਹੀ ਹੁੰਦਾ ਹੈ। ਹੁਣ ਬੱਚਿਓ ਇਹ ਦੇਖੋ ਕੀ ਬਣ ਗਿਆ, ਇਹ ਏ ਬਣ ਗਿਆ ਐਕਸ ਅਤੇ ਬੀ ਬਣ ਗਿਆ 1। ਸੋ 4 ਬ੍ਰੈਕਟ ਪਾ ਕੇ ਐਕਸ ਮਾਈਨਸ 1 ਹੋਲ ਸਕੁਅਰ। ਸੋ ਇਸ ਤਰ੍ਹਾਂ ਅਸੀਂ ਇਹ ਸਵਾਲ, ਕਾਫੀ ਅੱਛੀ ਪ੍ਰੈਕਟਿਸ ਸਾਡੀ 8 ਕੁਐਸਚਨਸ ਰਾਹੀਂ, ਏ ਪਲੱਸ ਬੀ ਹੋਲ ਸਕੁਅਰ ਦੀ ਆਈਡੈਂਟੀ ਅਤੇ ਏ ਮਾਈਨਸ ਬੀ ਹੋਲ ਸਕੁਅਰ ਦੀ ਆਈਡੈਂਟੀ ਦੇ ਸਵਾਲ ਸਾਡੇ ਸੀ, ਇਹਦੇ ਨਾਲ ਸਾਡੀ ਪ੍ਰੈਕਟਿਸ ਹੋ ਜਾਏਗੀ। ਤੁਸੀਂ ਸਾਰੇ ਕੁਐਸਚਨਸ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦੀ ਪ੍ਰੈਕਟਿਸ ਜ਼ਰੂਰ ਕਰਨੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ, ਅਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।